ਉਹ ਠਿਕਾਣਿਆਂ ਦੇ ਲੱਗੇ ਹੋਏ ਨੇ ਪਰਤ ਮੁਆਰਾ ਰੰਗ ਵਤਨਾਂ ਨੂੰ ਲੱਗੇ ਹੋਏ ਨੇ। ਵਾਹ ਕੋਈ ਹੋਰ ਸੁਣਾਓ। ਮੱਝੀ ਪਾਣੀ ਜਾਗ ਆਈਆਂ ਗੁਜ਼ਰੀਆਂ ਗੱਲਾਂ ਹੁਣ ਸਜਣਾ ਦੀਆਂ ਯਾਦ ਆ। ਵਾਹ ਵਾਹ ਜੀ ਵਾਹ। ਛੱਪੜੇ ਤੇ ਅੰਬ ਤਰਦਾ ਇਸ ਵਿਛੋੜੇ ਨਾਲ ਰੱਬ ਪੈਦੇ ਵੀ ਨਾ ਕਰ। ਕਿਆ ਕਹਿਣੇ ਅੰਬ ਡਿੱਗਿਆ ਹਵਾ ਨਾਲ ਮਾਈ ਸਾਡਾ ਰੁੱਸ ਗਿਆ ਸਕਿਆ ਜੋਰ ਖੁਦਾ ਨਾਲ। ਮਾਇਆ ਤਾਂ ਤੂੰ ਜਿੱਤ ਸੁਣਾਓ ਦੋ ਚਾਰ ਮਾਈ ਹੋਰ ਸੁਣਾਓ। ਮੇਰੀ ਹੁਣ ਜ਼ਬਾਨ ਹੜਦੀ ਨਹੀਂ ਨਹੀਂ ਸੁਣਾਓ ਕੋਈ ਨਹੀਂ ਸਮਝ ਆਉਂਦੀ ਕੋਈ ਸੁਣਾਓ ਮਾਈ ਹੈ ਦੋ ਚਾਰ ਜਾਓ ਜ਼ੇਨ ਨੂੰ ਰਗੜਾ ਕੁਛ ਸੁਣਾਓ। ਕੋਠੇ ਤੇ ਪੜਕੋਠੜੀ ਉੱਤੇ ਸੁੱਕਦਾ ਖੇਤ ਭਲਾ ਮੈਂ ਗੁੰਦਾਈਆਂ ਮੇਢੀਆਂ ਤੂੰ ਕਿਸੇ ਬਹਾਨੇ ਆ ਕੇ ਵੇਖ ਭਲਾ। ਵਾਹ ਜੀ ਵਾਹ। ਕੋਠੇ ਤੇ ਪੜਕੋਠੜੀ ਉੱਤੇ ਖੜਾ ਤੰਦੂਰ ਭਲਾ ਗਿਣ ਗਿਣ ਲਾਵਾਂ ਰੋਟੀਆਂ ਖਾਵਣ ਵਾਲਾ ਦੂਰ ਭਲਾ।